अस्सलाम वालेकुम प्यारे दोस्तों, टूर व्लागर्स की एक नई वीडियो लैके असी थोड़े लिए हाजिर खिदमत हाँ। अज मैं जोड़ा टॉपिक लैके आया वा और जोड़ा मुतासरा शख्सियत है उन्होंने नाल बिठाया भी ये साढ़े मुल्क का एक अहम मसला भी और बड़े मावां दे लाल राणिया बचपन से बिछड़ गई होंदिया ने या बिछड़ गए होंगे ने तो अज तक वो नहीं लभे। इन्ना जुलम कि छोटे बच्चों को अगवा कर लिया जाता वे और उस तो बाद दूर इलाकों से लै के वो की करते ने उन्हां को किहड़ा काम कराते ने किन्ने जुलम की एक दास्तान है। मैं एक ऐसे दोस्त नूं जानना वा जिहड़ा मेरे पिंड नानवाली तो बिलोंग करता है भाई नासर तूर साहब और इन्हां दे नाल बचपन च जिहड़ा वाकया पेश आया और अल्लाह ने कैसा खास करम इन्हां ते कीता कि उस कैद तो रिहाई मिली इन्हां नूं और फिर अपने इलाके आ गए। मैं ज़्यादा दसन तो पहला यही कहांगा कि या अल्लाह ऐसे जालमां नूं निस तो नबूद कर जिहड़े लोगों के बच्चों नूं वरगला के अगवा कर लेंदे ने मार देंदे ने या उन्हां कोल मुख्तलिफ तरीके से सारी उम्र तक काम कराते हैं। मैं ज़्यादा देर नहीं और रुकागा थोड़ी मुलाकात कराना मैं भाई मुहम्मद नासिर तूर साहब नाल। जी नासिर भाई, तुसी थोड़ा अपने बारे अपना तारफ कराओ कि तुहाडा पिंड केड़ा है और कब तुसी इस टाइम काम करते हो, फिर अगले सवाल बाद करने। जी नासिर भाई अपना तारफ कराओ। अस्सलाम वालेकुम, मेरे तरफ से नासिर महमूद नाम है मेरा, नासिर तूर साहब। नब कम से कम मेरा कोई 20 साल पुराना वाकया। जमपल मेरी असल मेरे गिरात है, उतों मामे मेरे होंगे हम नाल बल्दों का काम करते हैं, शालामार बाग मदीना कनोने उत्थे काम करते सन। कुछ अरसा उत्थे काम किया, मामे मेरे जिहड़े ने किसी होर जगह पर शिफ्ट हो गए, मैं पिछा पिंड आया सर, वापसी मैं गया वहाँ तो बहर उत्थे उड़न से रोटी शोटी खाई दी सी मदीना कानूनी के कोल। उस तो बाद मैं वो बंदे नूं पुछिया, मैं कहते मेरे मामे हैं कितने गए, किहड़े बंदे नूं तुसीं पुछिया? होटल वाले। ये होटल वाला कौन सी? ये होटल वाला उसे मतलब रोटी शोटी पकाता से तो होटल से अपना। अच्छा, इस्लाम दुआ सी सारी ब्रांड कौन सी बाबा से दे, यानी कि तुहाडे जिहड़े मामू सन उन्हां दी दुआ सलाम सी उन्हां नाल। तुहाडी किन्नी उम्र सी उस टाइम? कम से कम को 12-13 साल होनी है। 12-13 साल। अच्छा, तुसीं फिर होटल ते आए? हां जी। ते फिर अगला वाकया दसो। अगला वाकया जी ये कि मैनू कहिंदा टेंशन ना लै, काम खत्म हुंदा है, मैनू जगह का पता है, मैं तैनू छड्ड आउणा। मैं कहा ठीक है, इंतजार करता रहा, पक्का फिर देर बैठे रहे उसे, जब शाम हो गई मैं कहा यार 10 मिनट मैं किस पास जावा, वो कहिंदा कि थोड़ा जिहा काम रह गया। चलो गए उहदे नाल, लै गया मैंने। अच्छा, मैनू नहीं पता कि किहड़ी साइड ते लै के पै जांदा है, की हिसाब किताब होया, जो वो दिन में उन्होंने पता कि मैं की करना, मैं मैनू नहीं पता कि मैं किधर जा रहा की हिसाब किताब है। जल गए तो एक प्लाट जो आवे हाली तो उसे बैठे रहे हैं। लाहौर दे विच? हाँ जी, लाहौर दे विच। अच्छा, अरे यार पता किया मैं तो कारखाना बंद है तो खलो ठहर के ना आ जाते ने। चलो ठीक है, जल काफ़ी देर हो गई है तो बंदे आए ने दो तीन, उन्होंने बैठे उन्होंने चाय शाह पीती है, मैंने आंदा तो वो सैड पर होकर बह। अच्छा, उस तो बाद आंदे रोटी की भुख लगी, मैं क्या वो लगी तो उन्हें खाना शाना खवाया। उस तो बाद मैनू इन्ना पता कि जल्द मैं होश आई है तो मैं काफ़ी दूर निकल चुके हैं। अच्छा, यदा मतलब यह होया कि तुसी जेड़ा खाना खाधा है उस नशावर चीज़ा मिला के? हाँ जी। ठीक है,
तो तकरीबन तुहानू कोई याद है किन्नी देर बाद तुहानू होश आई तो तुसी कित्थे सो? जंगल जिहा आ गया वे सिरा विच उत्थे उहनां उस जगह ते फिर गड्डी शिफ्ट कीती है। गड्डी कीहड़ी सी, कीहड़ी गड्डी तुहानू लै गए? वड्डी ट्रक सी। ठीक है, यानी कि पठान सन? पठान सन। अच्छा, ते होटल वाला कौन सी? होटल वाला भी पठान से। अच्छा, वह भी पठान से? हाँ जी, पठान से। अच्छा, जंगल से फिर तुम लै गए हो? हाँ जी, उसे फिर रोटी शोटी खाधी है, अस बैठे रहे हैं बाबा चेर। उस तो बाद मैं कला नहीं सा, फिर नाल दो तीन और हो गए सन। दो तीन कौन सन? किस तरह मतलब? मसलन बच्चे ही सन, भी एक लड़की सी एक लड़का सी नाल मेरे। ठीक है, तीसरे तुसी सो? हाँ जी, तीसरा मैं सा। ठीक है, फिर? फिर उस तो बाद सन लै गए ने, फिर रोटी शोटी खाधी उत्थे होश कीती है। पता नहीं उत्थे किन्ना चिर बैठे हैं, समझ नहीं आई, फिर असीं बेहोश होए हैं। अच्छा, सानू होश दे विच नहीं उन्हें खड़िया। ठीक है, ना रस्ते दा सानू पता, ना हिसाब दा बैंक दा। अच्छा, जिले फिर लै गए ने, उस तो बाद फिर जिले वेख्या उत्थे काफ़ी गैंग सी, ग्रुप काफ़ी बंदे सन कि जिन्हां नूं अपना नाम पता दा और बचपन का ही नहीं पता कि कितने रहे हैं, की हिसाब था साढ़े नाल। नासर भाई, क्योंकि चूंकि कैमरे तो पहली दफ़ा आए ने तो थोड़ा जो हैजीटेट भी होंगे पे ने, होंगे मसला जो इंसान कोई भी कोई कमल ना किया हो। नासर भाई को जिमें मैं वाकया सुने ना, इन्होंने मकसद है वे कि इतों जो लाहौरों पठान जो होटल वाला से ना, उन्हें गद्दारी की और अपने अगले गेंग वाले बंदे को लै गया। इतफाक नाल जिहड़े इहदे मामू सन वह उस दिन खाना खान नहीं आए क्योंकि वैल्डिंग का काम करते सन, वो लेट हो गए। ये उस पठान दे ढाई चढ़ गया और वो फिर एक प्लाट तो लै गया, फिर जिस तरह दस रहा है और कह रहा है कि ट्रक तो सानू लै गए ने नीम बेहोशी की हालत दे विच, और फिर कोई अगे काफ़ी सफ़र करन तो बाद कोई जगह अगे आई है जंगल नुमा, उत्थू वो ट्रक उत्थे तक रुकया है। उस तो बाद डाला जड़ा ना, जड़ा अमूमन असी डबल केबन डाला कहने के, उस डाले ते इन्हें ट्रांसफर किया। उस तो अगे हम फिर तुम दसते ने जी, तूर साहब दसो जरा सानू अगला बकूआ उस डाले ते बाग तुम लै गए फिर? हाँ जी, उत्थे जिले अगल गए जाके वेख्या ते अच्छा उत्थे काफ़ी गैंग काफ़ी इंजन फैक्ट्री टाइप है। अच्छा, मसलन क्रैश बजरी बनती रंग काम हों। ठीक है, फिर उत्ते उन्हें चार दवारी करके तो कतार लाई से। चार दवारी कोई कि जगह जमीनी जगह से पहाड़ी जगह से? पहाड़ी जगह से। अच्छा, पहाड़ी जगह से यानी कि उन्हें फैक्ट्री बनाई सी? फैक्ट्री। ठीक है, उस तो बाद के शाम उन्हें करंट ला दें देंगे हम तारा उ। ठीक है, ये काफ़ी बेड़िया भी पा छड़ते हैं, काफ़ी मसल सारी दिहाड़ी उन्हें काम कराना। मैं ना सर भाई एक मिनट, मैंने यह दसो कि जो तुम फिर पहले दिन लै गए ने जी, तो वास्ते एक अजीब होना है सारा कुछ, तुम की देखिया उत्थे की माहौल, किन्नी किन्नी उम्र के बंदे सन, बीबियाँ या बीबियाँ है सन, तो किनिया सन, किन्नी तादाद सन, यह जरा दसो सानू। सर बीबियाँ भी काफ़ी कम से कम कोई 10-15 बीबियाँ हैं। अच्छा, बंदे हैं कोई 25-30 बंदे सन। ठीक है, उस तो बाद कि उम्र हो गई उन्होंने? उम्र काफ़ी सन, मसलन के उम्र का तद पता लगता है कि मसलन जो बंदा साफ सुथरा माहौल हो या किसी का कुछ हालात उत्थ ही बंदा जरा ना बुढ़ा लगता है कि बंदा बुढ़ा हो गया वे, कि मसलन ना वाल कटे जाने ना शेप होनी है, कि खुराक भी उस हिसाब की लभनी है, ना कि बंदा जिंदा रह सकता ना मर सकता। ठीक है, ते ओ तुहाडे ख्याल दे विच कोई इलाका पाकिस्तान दा ही सी के अफगानिस्तान दा सी इलाका? पाकिस्तान तो बाहर है, वो पाकिस्तान दा इलाका नहीं सी यानी कि अफगानिस्तान सी। ठीक है नासर भाई, अच्छा तुहाडे ख्याल दे विच ओ जिहड़े लोग अगवा होके उत्थे गए ने, जिस तरह तुसीं होगे सो, कि आया पंजाबी सन ज़्यादा या पठाना दे इलाके दे भी है सन? सर इस तरह कि अगर कोई एक बच्चा वे, कोई भी बच्चा वे, उन्हूं आप तुसीं लै लैंदे हो अपने कोल, तो उन्होंने जिहड़ी मर्जी समान सहा सकते, उन्होंने की पता कि मेरा माँ बाप केड़ा वे या मेरा केड़ा शहर है। ठीक है, वो पछाण ही पता लगता कि यार ये उन्होंने ही है।
ਅਤੇ ਨਾਸਰ ਬਾਈ ਰਹਿਣ ਸਹਿਣ ਕੈਸਾ ਸੀ ਉਹਨਾਂ ਦਾ, ਕਿਸ ਟਾਈਮ ਯਾਨੀ ਕਿ ਤੁਹਾਨੂੰ ਸਵਾਉਂਦੇ ਸਨ, ਕਿਸ ਟਾਈਮ ਉਠਾਉਂਦੇ ਸਨ? ਸਵਾਉਣਾ ਜਾਂ ਰਹਿਣਾ ਸਮਝੋ ਕਿ ਇੱਕ ਹਿਸਾਬ ਨਾਲ ਜ਼ਿੰਦਾ ਲਾਸ਼ ਹੀ ਫਿਰਦੇ ਹਾਂ ਪਏ, ਕਿ ਮਰ ਤਾਂ ਗਏ ਸਾਂ, ਜ਼ਿੰਦਾ ਨਹੀਂ ਸਾਂ ਫਿਰਦੇ ਪਏ, ਮਰੇ ਸਾਂ ਇੱਕ ਹਿਸਾਬ ਨਾਲ। ਨਾਸਰ ਬਾਈ ਕਿੰਨਾ ਅਰਸਾ ਤੁਸੀਂ ਉੱਥੇ ਗਵਾ ਰਹੇ? ਕਮ ਸੇ ਕਮ ਕੋਈ 3 ਸਾਲ। 3 ਸਾਲ ਦੇ ਵਿੱਚ ਤੁਹਾਨੂੰ ਆਪਣਾ ਘਰ ਤਾਂ ਯਾਦ ਆਉਂਦਾ ਹੋਣਾ? ਸਰ ਘਰ ਯਾਦ ਹੁੰਦਾ ਸੀ, ਮਜਬੂਰੀ ਇਹ ਸੀ ਕਿ ਜਦੋਂ ਬੰਦਾ ਮੌਤ ਵੇਖ ਲੈਂਦਾ ਤਾਂ ਸਮਝੋ ਮਰੇ ਅੱਗੇ ਹੀ ਹੁੰਦਾ। ਬਿਲਕੁਲ ਸਹੀ ਨਹੀਂ, ਖਹਿਸ਼ਾਂ ਜਦੋਂ ਜਿਸ ਇਨਸਾਨ ਦੀਆਂ ਖਹਿਸ਼ਾਂ ਖਤਮ ਹੋ ਜਾਣ ਨਾ, ਉਹ ਸਮਝੋ ਮਰੇ ਹੁੰਦਾ ਫਿਰ। ਬਿਲਕੁਲ ਠੀਕ ਹੈ। ਅਤੇ ਨਾਸਰ ਭਾਈ ਤੁਸੀਂ ਉਹ ਖੁਸ਼ਕਿਸਮਤ ਇਨਸਾਨ ਹੋ, ਠੀਕ ਹੈ, ਮੈਂ ਤਾਂ ਤੁਹਾਡੇ ਪੈਰ ਵੀ ਆਲਰੇਡੀ ਦੇਖ ਚੁੱਕਿਆ ਬੇੜੀ ਦੇ ਨਿਸ਼ਾਨ, ਅਤੇ ਮੈਨੂੰ ਲਰਜ਼ਾ ਧਾਰੀ ਹੋ ਜਾਂਦਾ ਵੇ ਕਿ ਯਾਰ ਇਨਸਾਨ ਹੀ ਕਿੱਡਾ ਜ਼ਾਲਮ ਹੈ, ਕਿ ਇਨਸਾਨ ਹੀ ਇਨਸਾਨ ਦਾ ਦੁਸ਼ਮਣ, ਔਰ ਛੋਟੇ ਛੋਟੇ ਬੱਚਿਆਂ ਨੂੰ ਅਗਵਾ ਕਰਕੇ ਖੁਦਾ ਇਹਨਾਂ ਨੂੰ ਗਰਕ ਕਰੇ, ਇਹਨਾਂ ਦਾ ਕਾਲਾ ਮੂੰਹ ਕਰੇ। ਤੁਸੀਂ ਮੈਨੂੰ ਇਹ ਦੱਸੋ ਕਿ 3 ਸਾਲ ਦਾ ਅਰਸਾ ਤੁਹਾਨੂੰ ਬੀਤ ਚੁੱਕਿਆ ਸੀ, ਅਤੇ ਤੁਸੀਂ ਉੱਥੋਂ ਫਰਾਰ ਕਿਸ ਤਰ੍ਹਾਂ ਹੋਏ ਹੋ? ਸਰ ਫਰਾਰ ਕੀ ਹੋਣਾ ਸੀ, ਉਹਦੇ ਵਿੱਚ ਇੱਕ ਬੰਦਾ ਪਹਿਲਾਂ ਨੱਸਿਆ ਸੀ। ਅੱਛਾ। ਉਹਦੇ ਥੋੜ੍ਹਾ ਮਾਰ ਕੇ ਅਤੇ ਪੈਰ ਤਰੋੜ ਛੱਡਿਆ ਸੀ। ਯਾਨੀ ਕਿ ਇੱਕ ਬੱਚੇ ਨੇ ਜਾਂ ਬੰਦੇ ਨੇ ਨੱਸਣ ਦੀ ਕੋਸ਼ਿਸ਼ ਕੀਤੀ, ਥੋੜ੍ਹਾ ਮਾਰ ਕੇ ਉਹਦਾ ਪੈਰ ਤੋੜਤਾ ਗਿਆ। ਹਾਂ, ਉਹਦੇ 'ਚ ਫਿਰ ਦਹਿਸ਼ਤ ਪੈ ਗਈ, ਉਹ ਫਿਰ ਸਾਰਿਆਂ ਨੂੰ ਪੁੱਛਦੇ ਹਨ ਜਿਹਨਾਂ ਜਿੰਨਾ ਨੱਸਣਾ ਨੱਸ ਜਾਵੋ। ਠੀਕ ਹੈ। ਕੋਈ ਵੀ ਉਸ ਪਾਸੇ ਸੋਚਦਾ ਵੀ ਨਹੀਂ ਸੀ ਯਾਰ, ਇੱਕ ਇੱਕ ਬੰਦੇ ਨੂੰ ਪੁੱਛਦੇ ਹਨ ਹਾਂ ਜਾਣਾ ਜੇ ਤਾਂ ਅਸੀਂ ਛੱਡਦੇ ਹਾਂ, ਅਸਾਂ ਕਿ ਨਹੀਂ ਅਸਾਂ ਕਿਤੇ ਵੀ ਨਹੀਂ ਜਾਣਾ, ਅਸਾਂ ਇੱਥੇ ਹੀ ਰਹਿਣਾ ਵੀ, ਇਹ ਹੀ ਸਾਡੀ ਮੰਜ਼ਿਲ ਹੈ। ਠੀਕ ਹੈ। ਫਿਰ ਕੁਦਰਤੀ ਗੱਲ ਹੈ ਕਿ ਪਿੱਛੋਂ ਜਿਹੜੇ ਕੁਰਾਨ ਪਾਕ ਦੇ ਵਿੱਚ ਬੜੀ ਤਾਕਤ ਹੁੰਦੀ ਹੈ, ਪਿੱਛੇ ਮਾਂ ਬਾਪ ਸਨ ਉਹ ਬੜੀ ਮਸਲੇ ਨੇ ਇਸ ਚੀਜ਼ ਦੀ ਕੇਅਰ ਕਰਦੇ ਰਹੇ ਨੇ। ਜ਼ਾਹਿਰ ਗੱਲ ਹੈ। ਨਾਨਕੇ ਸਨ ਮੇਰੇ, ਉਹ ਬੜੀ ਇਸ ਚੀਜ਼ ਦੀ ਦੌੜ ਲਾਉਂਦੇ ਰਹੇ ਨੇ, ਦੁਆਵਾਂ ਕਰਾਉਂਦੇ ਹੋਣੇ, ਦੁਆਵਾਂ ਕਰਾਉਂਦੇ ਰਹੇ ਨੇ, ਔਰ ਇਸ ਚੀਜ਼ ਦੀ ਮੈਨੂੰ ਵੀ ਨਹੀਂ ਸਮਝ ਆਈ ਕਿ ਕਿੰਨੀ ਕੁ ਤਾਕਤ ਮੇਰੇ ਕੋਲ ਆ ਗਈ ਹੈ। ਠੀਕ ਹੈ। ਯਾਨੀ ਕਿ ਤੁਸੀਂ ਹੁਣ 16 ਸਾਲ ਦੀ ਉਮਰ ਦੇ ਹੋ ਗਏ ਹੋ, ਅਤੇ ਹੁਣ ਤੁਸੀਂ ਉੱਥੋਂ ਨੱਸਣ ਦੀ ਕੋਸ਼ਿਸ਼ ਕਰ ਰਹੇ ਹੋ? ਹਾਂਜੀ। ਉਹ ਦੱਸੋ ਬਕੂਆ, ਉਸ ਰਾਤ ਕੀ ਵਾਕਿਆ ਪੇਸ਼ ਆਇਆ? ਰਾਤ ਵਾਕਿਆ ਇਹੀ ਹੋਇਆ ਵੀ ਕਿ ਜ਼ਿਹਨ ਇੱਦਾਂ ਬਣ ਗਿਆ ਵੀ ਕਿ ਮੈਂ ਕਿਹਾ ਅੱਜ ਮੈਂ ਤੁਰ ਜਾਣਾ, ਜਾਂ ਅੱਜ ਮਰ ਜਾਣਾ ਜਾਂ ਤੁਰ ਜਾਣਾ। ਠੀਕ ਹੈ। ਦੋ ਹੀ ਗੱਲਾਂ ਸੋਚ ਲਈਆਂ ਹੁਣ, ਹੋਰ ਕੋਈ ਨਿਜ਼ਾਮੇ ਕੁਦਰਤ ਤੇ ਕਿ ਇੰਜ ਹੋਣਾ ਸੀ। ਠੀਕ ਹੈ। ਜਿਹਨੇ ਰਾਤ ਨੂੰ ਰੋਟੀ ਲੈ ਕੇ ਆਏ ਨੇ ਅਤੇ ਆਂਦੇ ਨੇ ਰੋਟੀ ਖਾ ਲਿਆ, ਮੈਂ ਕਿਹਾ ਮੈਂ ਨਹੀਂ ਖਾਣੀ, ਮੇਰੇ ਨਾ ਤਬੀਅਤ ਨਹੀਂ ਸਹੀ। ਠੀਕ ਹੈ। ਜਿਹਲੇ ਮੈਂ ਆਖਿਆ ਮੈਂ ਰੋਟੀ ਨਹੀਂ ਖਾਣੀ, ਅਤੇ ਉਹ ਇਹ ਸਮਝ ਗਏ ਕਿ ਬੰਦਾ ਵਾਕਈ ਬਿਮਾਰ ਹੈ। ਉਹ ਜਿਹਲੇ ਰੋਟੀ ਉਹਦੀ ਆਈ ਹੈ ਚਮਕੀਦਾਰ ਦੀ, ਕਹਿੰਦਾ ਯਾਰ ਤੂੰ ਕੁਝ ਨਹੀਂ ਖਾਧਾ, ਥੋੜ੍ਹੀ ਬਹੁਤੀ ਖਾ ਲਾ। ਮੈਂ ਕਿਹਾ ਨਹੀਂ ਯਾਰ ਮੈਂ ਨਹੀਂ ਖਾਣੀ। ਚਲੋ ਮੈਂ ਥੋੜ੍ਹੀ ਬਹੁਤੀ ਖਾਧੀ ਉਹਦੇ ਨਾਲ। ਜਿਹੜੀ ਮੇਰੇ ਵਾਲੀ ਸੀ, ਜਿਹੜਾ ਬੰਦਾ ਬਿਮਾਰ ਹੁੰਦਾ ਸੀ ਉਹਨੂੰ ਨਸ਼ਿਆਂ ਦੇ ਛੱਡਦੇ ਹਨ, ਉਹਨੂੰ ਬਣਦੇ ਨਹੀਂ ਸਨ, ਬੇੜੀ ਨਹੀਂ ਸਨ ਲਾਉਂਦੇ। ਅੱਛਾ, ਮਤਲਬ ਉਹਨੂੰ ਉਦਣ ਬੇੜੀ ਨਹੀਂ ਲਾਉਂਦੇ ਜਿਹੜਾ ਬਿਮਾਰ ਹੋਵੇ, ਅਤੇ ਉਹਨੂੰ ਨਸ਼ੇ ਵਾਲੀ ਕੋਈ ਚੀਜ਼ ਦੇ ਦਿੰਦੇ? ਨਸ਼ੇ ਵਾਲੀ ਸ਼ਾਇਦ। ਠੀਕ ਹੈ। ਕੀ ਉਹ ਨਸ਼ੇ ਵਾਲੀ ਚੀਜ਼ ਕੀ ਹੋ ਸਕਦੀ ਸੀ? ਨਸ਼ੇ ਵਾਲੀ ਇਹ ਕਿ ਮਸਲਨ ਚਾਹ ਦੇ ਵਿੱਚ ਜਾਂ ਕਾਹਵੇ ਦੇ ਵਿੱਚ ਜਾਂ ਮਸਲਨ ਸਾਲਨ ਦੇ ਵਿੱਚ ਰੋਟੀ ਵਿੱਚ ਕਿਸੇ ਵੀ ਚੀਜ਼ ਦੇ ਵਿੱਚ ਪਾ ਕੇ ਅਤੇ ਉਹ ਅਸਰ ਹੋ ਜਾਂਦੇ। ਠੀਕ ਹੈ। ਯਾਨੀ ਕਿ ਨਸ਼ਾਵਰ ਗੋਲੀਆਂ ਵਗੈਰਾ ਆਉਂਦੀਆਂ ਨੇ? ਠੀਕ ਹੈ। ਫਿਰ ਉਸ ਤੋਂ ਬਾਅਦ ਜਿਵੇਂ ਕਾਫੀ ਟਾਈਮ ਗੁਜ਼ਰ ਗਿਆ, ਸਾਰੇ ਆਪਣਾ ਜਿਹੜਾ ਉਹਨਾਂ ਕੰਮ ਜੋ ਜੋ ਹੈ ਸੀ ਬਣਨਾ ਸੀ, ਬੇੜੀਆਂ ਲਾ ਛੜੀਆਂ ਨੇ। ਮੈਂ ਤੁਹਾਨੂੰ ਇੱਥੇ ਨਸਰ ਬਾਈ ਨੂੰ ਰੋਕਾਂਗਾ, ਮੈਂ ਤੁਹਾਨੂੰ ਇਹਨਾਂ ਦੀ ਬੇੜੀਆਂ ਦਿਖਾਵਾਂਗਾ ਜਿਹੜੀਆਂ ਕਿ ਇਹਨਾਂ ਦੀ ਲੱਤਾਂ ਨੂੰ ਉਹਨਾਂ ਨੇ ਬੰਨੀਆਂ ਹੁੰਦੀਆਂ ਸਨ। ਉਹ ਮੈਂ ਕੈਮਰਾਮੈਨ ਨੂੰ ਕਹਾਂਗਾ ਜ਼ਰਾ ਦਿਖਾਉਣਾ। ਇਹ ਦੇਖੋ ਅੱਜ ਵੀ ਉਹ ਨਿਸ਼ਾਨ ਨਹੀਂ ਜਾਂਦੇ ਪਏ। ਇਹ ਦੇਖੋ ਕੈਮਰਾਮੈਨ ਤੁਹਾਨੂੰ ਦਿਖਾਏਗਾ। ਇਹ ਦੇਖੋ ਇਨਸਾਨ ਕਿੱਡਾ ਜ਼ਾਲਮ ਹੈ, ਔਰ ਇਹ ਖੁਦ ਨੂੰ ਮੁਸਲਮਾਨ ਕਹਿੰਦੇ ਨੇ, ਔਰ ਮੁਸਲਮਾਨਾਂ ਦੀ ਹਰਕਤਾਂ 'ਚ ਦੇਖੋ ਤੁਸੀਂ ਹੈ। ਠੀਕ ਹੈ ਜੀ ਨਾਸਰ ਬਾਈ, ਉਸ ਦਿਨ ਫਿਰ ਤੁਹਾਡੀ ਤਬੀਅਤ, ਤੁਸੀਂ ਤਬੀਅਤ ਖਰਾਬ ਦਾ ਬਹਾਨਾ ਬਣਾਇਆ, ਤੁਹਾਨੂੰ ਉਹਨੇ ਬੇੜੀਆਂ ਨਹੀਂ ਲਾਈਆਂ। ਫਿਰ ਉਸ ਤੋਂ ਅਗਲਾ ਵਾਕਿਆ ਜੀ, ਰਾਤ ਕਾਫੀ ਅੱਧੀ ਕੁ ਰਾਤ ਹੋਈ ਤੇ ਮੈਂ ਉਠਾਇਆ ਵੀ ਥੋੜ੍ਹਾ ਜਿਹਾ ਉਹਨਾਂ ਨੂੰ ਬੰਦ ਚੌਕੀਦਾਰ ਨੂੰ। ਅੱਛਾ, ਤਕਰੀਬਨ ਟਾਈਮ 12 ਇੱਕ ਦਾ ਟਾਈਮ ਹੋਣਾ, ਇੱਕ ਦਾ ਟਾਈਮ। ਠੀਕ ਹੈ। ਨਸ਼ਾ ਵੀ ਕਰਦਾ ਸੀ, ਚਰਸ ਚੁਰਸ ਪੀਂਦਾ ਸੀ। ਠੀਕ ਹੈ। ਔਰ ਮੈਂ ਉਠਾਇਆ ਵੇ ਨਹੀਂ, ਮੈਂ ਕਿਹਾ ਅਗਰ ਜਿਹਨੇ ਪੁੱਛਿਆ ਕਿ ਕੀ ਆਉਣਾ, ਤਾਂ ਫਿਰ ਮੈਂ ਉਹਨੂੰ ਦੱਸਾਂਗਾ ਕਿ ਯਾਰ ਮੇਰੀ ਤਬੀਅਤ ਨਹੀਂ ਸਹੀ ਹੈ, ਪੇਟ ਵਿੱਚ ਦਰਦ ਹੈ, ਕਿਉਂ ਫਿਰ ਇਹਨੂੰ ਕੋਈ ਨਾ ਕੋਈ ਬਹਾਨਾ ਲਾਵਾਂਗਾ, ਨਹੀਂ ਤਾਂ ਉਹਨੂੰ ਮੈਨੂੰ ਮਾਰੇਗਾ ਜਾਂ ਤੰਗ ਕਰੇਗਾ। ਠੀਕ ਹੋ ਗਿਆ। ਉਹ ਜਿਹੜੇ ਮੈਂ ਉਠਾਇਆ ਤਾਂ ਉਹਨੂੰ ਹੋਸ਼ ਕੋ ਨਹੀਂ ਸੀ ਆ, ਉਹ ਮੈਂ ਚਾਬ ਮਸਲਨ ਪਿਸਟਲ ਸੀ ਉਹ ਲਿਆ,
ਪਿਸਟਲ ਕਿਤੇ ਕੋ ਚੌਕੀਦਾਰ ਕੋ ਸੀ ਹਾਂਜੀ ਉੱਥੇ ਪਿਆ ਸੀ ਠੀਕ ਹੈ ਬੈਲਟ ਸੀ ਗੋਲੀਆਂ ਵਾਲਾ ਉਹ ਲਿਆ ਚਾਬੀਆਂ ਦਾ ਗੁੱਛਾ ਸੀ ਉਹ ਇੱਕ ਲਿਆ ਅਤੇ ਉਹ ਬੂਹਾ ਖੋਲਿਆ ਉਹੀ ਤਾਲਾ ਜਿਹੜਾ ਅੰਦਰ ਲੱਗਾ ਸੀ ਉਹੀ ਮੈਂ ਬਾਹਰ ਮਾਰ ਛੱਡਿਆ ਗੇਟ ਨੂੰ ਠੀਕ ਹੈ ਚਾਬੀਆਂ ਜਿਹੜੀਆਂ ਨਵਾਂ ਪਹਾੜੀ ਦੇ ਉੱਤੇ ਸੁੱਟ ਛੱਡੀਆਂ ਅੱਛਾ ਨਾਸਰ ਬਈ ਗੇਟ ਕਿੱਡਾ ਕੋਣਾ ਹੈ ਗੇਟ ਮਸਲਨ ਇੱਕ ਆਮ ਜਿਹੜਾ ਗੱਡੀ ਵੱਡੀ ਲੋਡਰ ਜਿਹੜੀ ਹੈ 10 ਵੀਲਰ ਜਾਂ ਵੱਡਾ ਟਰੈਲਾ ਯਾਨੀ ਕਿ ਫਿਰ ਤਾਂ ਵੱਡਾ ਗੇਟ ਹੋਇਆ ਉਹ ਵੱਡਾ ਗੇਟ ਸੀ ਅਤੇ ਇੱਕ ਛੋਟੀ ਬਾਰੀ ਸੀ ਇੱਕ ਠੀਕ ਹੈ ਉਹਦੇ ਵਿੱਚ ਫਿਰ ਮੈਂ ਚਾਬੀਆਂ ਸੁੱਟ ਛੱਡੀਆਂ ਨੇ ਮੈਂ ਚਾਬੀਆਂ ਛੱਡੀਆਂ ਚਾਬੀਆਂ ਪਹਾੜੀ ਤੋਂ ਸੁੱਟ ਛੱਡੀਆਂ ਨੇ ਥੱਲੇ ਠੀਕ ਹੈ ਉਸ ਤੋਂ ਬਾਅਦ ਮੈਂ ਉਹ ਲਿਆ ਸਮਾਨ ਸਾਰਾ ਅਤੇ ਮੈਂ ਤੁਰ ਕੇ ਆਉਣਾ ਮਤਲਬ ਤੁਹਾਡਾ ਕਹਿਣ ਦਾ ਮਕਸਦ ਸੀ ਕਿ ਮੈਂ ਬਾਹਰੋਂ ਤਾਲਾ ਮਾਰਿਆ ਅਤੇ ਅੰਦਰ ਵਾਲਾ ਕੋਈ ਬਾਹਰ ਨਾ ਆ ਸਕੇ ਅੰਦਰ ਨਾ ਅੱਛਾ ਜਦੋਂ ਤੁਸੀਂ ਉੱਥੋਂ ਨਿਕਲੇ ਹੋ ਅਤੇ ਤੁਹਾਨੂੰ ਕਿਸੇ ਜਿਹੜੇ ਕੈਦੀ ਵਿਚਾਰੇ ਉੱਥੇ ਆਏ ਸਨ ਮੁਖਤਲਿਫ ਦੱਸ ਰਹੇ ਹੋ ਕਿ ਪੰਜਾਬ ਦੇ ਲੋਕ ਸਨ ਜਿਹੜੇ ਬੀਬੀਆਂ ਸਨ ਜਾਂ ਬੰਦੇ ਲੜਕੇ ਸਨ ਉਹ ਉਹਨਾਂ ਤੁਹਾਨੂੰ ਦੇਖਿਆ ਕੁਝ ਤੁਹਾਨੂੰ ਉਹਨਾਂ ਕਿਹਾ ਕੋਈ ਸਰ ਉਹ ਸਾਡੀ ਆਪੇ 'ਚ ਬੜੀ ਇੱਕ ਦੂਸਰੇ ਨਾਲ ਹਮਦਰਦੀ ਹੁੰਦੀ ਸੀ ਅਤੇ ਅਗਰ ਕੋਈ ਜਾਣਾ ਚਾਹੁੰਦਾ ਸੀ ਤਾਂ ਉਹਦੀ ਸਪੋਰਟ ਹੁੰਦੀ ਸੀ ਜਾਂ ਸ਼ੋਰ ਸ਼ਰਾਬਾ ਨਹੀਂ ਸੀ ਹੁੰਦਾ ਠੀਕ ਹੈ ਉਸ ਦਿਨ ਉਹਨਾਂ ਮੈਨੂੰ ਆਖਿਆ ਕਿ ਸਾਨੂੰ ਵੀ ਖੋਲ੍ਹ ਅਤੇ ਸਾਰੇ ਇਕੱਠੇ ਨਿਕਲੀ ਆ ਪਰ ਨਾ ਇੰਨੀ ਹੌਂਸਲਾ ਪਿਆ ਅਤੇ ਨਾ ਹੀ ਕੋਈ ਇੰਨਾ ਹਿਸਾਬ ਦਾ ਟਾਈਮ ਕੋਈ ਨਹੀਂ ਸੀ ਕਿ ਮੈਂ ਅਗਰ ਸੋਚਿਆ ਮੈਂ ਆਖਿਆ ਅਗਰ ਜੇ ਮੈਂ ਮਰੇ ਹੁੰਦੇ ਤਾਂ ਮੈਂ ਇਕੱਲਾ ਹੀ ਮਰਾਂਦਾ ਅਤੇ ਨਾ ਮਰਨ ਦੇ ਕਿਉਂਕਿ ਕਾਫੀ ਵਾਕਿਆ ਹੋ ਚੁੱਕੇ ਸਨ ਜਿਹੜੇ ਨੱਸਦੇ ਹਨ ਬਚਦਾ ਮੁਸ਼ਕਲ ਸੀ ਦਹਿਸ਼ਤ ਆਪਣੀ ਉਹ ਰੱਖਦੇ ਸਨ ਦਹਿਸ਼ਤ ਰੱਖਦੇ ਹਨ ਅਤੇ ਉਹਦੇ ਵਿੱਚ ਮੈਂ ਇਹਨੂੰ ਉਹਨਾਂ ਆਖਿਆ ਵੇ ਕਿ ਸਾਨੂੰ ਵੀ ਲੈ ਚੱਲਣਾ ਖੋਲ ਇਕੱਠੇ ਚੱਲਣੇ ਆ ਪਰ ਮੈਂ ਕਿਹਾ ਨਹੀਂ ਮੇਰੇ ਕੋਲ ਇੰਨੇ ਕੁ ਮਸਲਾਂ ਨੂੰ ਮੈਂ ਦਹਿਸ਼ਤ ਵਿੱਚ ਸਾਂ ਕਿ ਮੈਂ ਟਾਈਮ ਨਹੀਂ ਸੀ ਆ ਠੀਕ ਹੈ ਤੁਸੀਂ ਫਿਰ ਤਾਲਾ ਬਾਹਰ ਮਾਰਿਆ ਤਾਲਾ ਮਾਰ ਛੜਿਆ ਨਿਕਲ ਗਿਆ ਉਹਨਾਂ ਨੂੰ ਯਾਨੀ ਕਿ ਤੁਸੀਂ ਇਗਨੋਰ ਕੀਤਾ ਕਿ ਨਹੀਂ ਯਾਰ ਮੈਂ ਤੇ ਪਤਾ ਨਹੀਂ ਬਚਣਾ ਕਿ ਨਹੀਂ ਬਚਣਾ ਤੇ ਮੈਂ ਤੁਹਾਨੂੰ ਹੀ ਮੁਸੀਬਤ 'ਚ ਪਾ ਦੇਵਾਂ ਜਿਵੇਂ ਬਹੁਤ ਤਾਂ ਫਿਰ ਗੈਂਗ ਹੋ ਜੇ ਤਾਂ ਫਿਰ ਉਹ ਸ਼ੋਰ ਸ਼ਰਾਬਾ ਹੋ ਜਾਂਦਾ ਠੀਕ ਹੈ ਤੁਸੀਂ ਫਿਰ ਚਾਬੀਆਂ ਦੱਸ ਰਹੇ ਕਿ ਪਹਾੜੀ ਤੋਂ ਬਾਹਰ ਸੱਟ ਛੜੀਆਂ ਉਹ ਫਿਰ ਸਰ ਪੂਰੀ ਰਾਤ ਫਿਰਦੇ ਰਹੇ ਆ ਅੱਛਾ ਕੋਈ ਮੈਂ ਆਖਿਆ ਮੈਂ ਕਾਫੀ ਸਫ਼ਰ ਕਰ ਲਿਆ ਅੱਛਾ ਜਿਵੇਂ ਸਵੇਰੇ ਲੋਅ ਲੱਗੀ ਹੈ ਥੋੜ੍ਹੀ ਜਿਹੀ ਤਾਂ ਵੇਖਿਆ ਅਤੇ ਉਹੀ ਪਹਾੜੀ ਨਿਕਲੀ ਹੈ ਯਾਨੀ ਕਿ ਤੁਸੀਂ ਉਹਦੇ ਹੀ ਇਰਦ ਗਿਰਦ ਫਿਰਦੇ ਰਹੇ ਫਿਰਦੇ ਰਹੇ ਅੱਛਾ ਜਿਵੇਂ ਉਹ ਪਹਾੜੀ ਵੇਖੀ ਤਾਂ ਫਿਰ ਮੈਂ ਉਸ ਹਿਸਾਬ ਨਾਲ ਮੈਂ ਕਿਹਾ ਕਿ ਹੁਣ ਨਹੀਂ ਬਚ ਫਿਰ ਤਾਂ ਪਰੇਸ਼ਾਨ ਹੋ ਗਏ ਤੁਸੀਂ ਉਹ ਮੇਰੇ ਪੈਰਾਂ ਦੇ ਥੱਲੇ ਇੱਕ ਵਾਰੀ ਜ਼ਮੀਨ ਨਿਕਲੀ ਹੈ ਫਿਰ ਉਹ ਜਿਹੜੇ ਲੋਅ ਲੱਗੀ ਹੈ ਤਾਂ ਫਿਰ ਕਾਲਾ ਪਾਣੀ ਜਾਂਦਾ ਸੀ ਸੁਰੰਗ ਸੀ ਠੀਕ ਹੈ ਸ਼ਾਈ ਸੀ ਕਾਲਾ ਪਾਣੀ ਸੀ ਫਿਰ ਉਹਦੇ ਵਿੱਚ ਮੈਂ ਪੈ ਗਿਆ ਠੀਕ ਹੈ ਉਹਦੇ ਵਿੱਚ ਪੈਰ ਕਾਫੀ ਸੁੱਜ ਗਏ ਸਨ ਭੈੜੇ ਹਾਲ ਬੰਕੇ ਦਿਹਾੜੇ ਸਨ ਉਸ ਹਿਸਾਬ ਦੇ ਕਿੰਨਾ ਕੁ ਟੁਰੇ ਹੋਣੇ ਤੁਸੀਂ ਤਕਰੀਬਨ ਕੋਈ 2-3 ਦਿਨ ਤੁਰੇ ਹਾਂ ਠੀਕ ਹੈ ਯਾਨੀ ਕਿ ਤੁਸੀਂ ਜਦੋਂ ਉੱਥੋਂ ਫਰਾਰ ਹੋਏ ਹੋ ਅਤੇ ਉਸ ਤੋਂ ਬਾਅਦ ਦੱਸੋ ਕਾਲੇ ਪਾਣੀ ਦੇ ਸਹਾਰੇ ਤੀ ਸੁਰੰਗ ਦੇ ਜਿਹੜੇ ਕਹਿ ਰਹੇ ਕਿ ਉਹ ਪਾਣੀ ਮੈਂ ਉਹਦੇ ਰਸਤੇ ਮੁਖਤਲਿਫ ਇਲਾਕਿਆਂ 'ਤੇ ਹੋ ਕੇ ਜਾਂਦੀ ਹੋਣੀ ਅਤੇ ਤੁਸੀਂ ਉਹਨੂੰ ਹੀ ਆਪਣਾ ਰਸਤਾ ਬਣਾ ਲਿਆ ਉਸ ਚੀਜ਼ ਦਾ ਮੈਨੂੰ ਨਹੀਂ ਸੀ ਪਤਾ ਕਿ ਕਿਹੜੇ ਪਾਸੇ ਪੈ ਜਾਂਦਾ ਠੀਕ ਹੈ ਕਿ ਇਹ ਮੋਤਲੇ ਪਾਸੇ ਵੀ ਜਾ ਰਿਹਾ ਜਾਂ ਕਿਸੇ ਪਾਸੇ ਜਾ ਰਿਹਾ ਵੇ ਪਰ ਇਹ ਵੇਖਿਆ ਕਿ ਇੱਥੋਂ ਜਾਣ ਬਚੀ ਬਚ ਜਾਏ ਇੰਨਾ ਕੁ ਤਾਂ ਜਾਣ ਛੁੱਟੇ ਅਤੇ ਅੱਗੇ ਕੋਈ ਅੱਲਾ ਵਸੀਲਾ ਬਣਾਏਗਾ ਮੇਰੇ ਤਾਂ ਪਿਆਰੇ ਦੋਸਤੋ ਇੰਨਾ ਉਸ ਪਾਣੀ ਨੂੰ ਢਾਲ ਬਣਾਈ ਕਿ ਉਹ ਜਿੱਥੋਂ ਜਿੱਥੋਂ ਲੰਘ ਰਿਹਾ ਇਹ ਉੱਧਰ ਇਹਨਾਂ ਸਫ਼ਰ ਦਾ ਆਪਣਾ ਆਗਾਜ਼ ਸ਼ੁਰੂ ਕੀਤਾ ਇਹਨਾਂ ਨੂੰ ਇਹ ਨਹੀਂ ਪਤਾ ਕਿ ਮੈਂ ਅਫਗਾਨਿਸਤਾਨ ਦੇ ਵਿੱਚ ਜਾ ਰਿਹਾ ਵਾਂ ਕਿ ਆਇਆ ਇਹ ਮੈਨੂੰ ਅੱਲਾ ਤਾਲਾ ਵਸੀਲਾ ਬਣਾ ਕੇ ਅਤੇ ਹੋ ਸਕਦਾ ਕਿ ਪਾਕਿਸਤਾਨ ਦੀ ਹਦੂਦ 'ਚ ਲੈ ਜਾਵੇ 2-3 ਦਿਨ ਦੇ ਸਫ਼ਰ ਕਰਨ ਤੋਂ ਬਾਅਦ ਨਾਸਰ ਸਾਹਿਬ ਦੱਸਦੇ ਨੇ ਕਿ ਅਗਲੀ ਪੋਜੀਸ਼ਨ ਕੀ ਸੀ ਜੀ ਨਾਸਰ ਬਾਈ ਸਰ ਅੱਗੇ ਫਿਰ ਜ਼ਿਲ੍ਹੇ ਮੇਰਾ ਹੋਲੀਆ ਹੀ ਇਸ ਕਿਸਮ ਦਾ ਸੀ ਕਿ ਵਾਲ ਵੱਡੇ ਸਨ ਕੁਝ ਉਹ ਪਿਸਟਲ ਸੀ ਚਲਾਉਣ ਦੀ ਮੈਨੂੰ ਜਹਾਜ਼ ਕੋ ਨਹੀਂ ਸੀ ਠੀਕ ਹੈ ਸਿਰਫ ਇੱਕ ਉਹਨਾਂ ਕੋਲ ਲੈ ਲਿਆ ਕਿ ਇਹਨਾਂ ਮੈਨੂੰ ਪਿੱਛੋਂ ਮਾਰ ਦੇ ਠੀਕ ਹੈ ਅਤੇ ਜ਼ਿਲ੍ਹੇ ਮੈਨੂੰ ਅੱਗੇ ਆਪਣੇ ਸਰਹੱਦ ਸੀ ਫੌਜ ਜਿਹੜੀ ਲੱਗੀ ਸੀ ਜਦੋਂ ਉਹਨਾਂ ਮੈਨੂੰ ਵੇਖਿਆ ਅਤੇ ਉਹਨਾਂ ਕਾਫੀ ਮੈਨੂੰ ਮਾਰਿਆ ਫਿਰ ਨਹੀਂ ਇੱਕ ਮਿੰਟ ਤੁਸੀਂ ਕਿਸ ਤਰ੍ਹਾਂ ਮਤਲਬ ਜਦੋਂ ਉਹ ਟੁਰਦੀ ਟੁਰੀ ਹੁੰਦੇ ਪਏ ਹੋ ਹਾਂਜੀ ਉਹ ਪਾਣੀ ਦੇ ਸਾਰੇ ਟੁਰੀ ਹੁੰਦੇ ਪਏ ਹੋ ਹਾਂਜੀ ਪਾਣੀ ਦੇ ਸਾਰੇ ਅੱਗੇ ਤੁਸੀਂ ਵੇਖਿਆ ਤੇ ਕੌਣ ਖਲੋਤੇ ਸਨ ਅੱਗੇ ਆਪਣੀ ਮਸਲਨ ਫੌਜ ਸੀ ਆਰਮੀ ਸੀ ਆਰਮੀ ਸੀ ਤੁਹਾਨੂੰ ਇਹ ਪਤਾ ਲੱਗ ਗਿਆ ਸੀ ਕਿ ਪਾਕਿਸਤਾਨ ਆਰਮੀ ਹੈ ਸਰ ਪਛਾਣ ਤਾਂ ਹੋ ਜਾਂਦੀ ਹੈ ਪਰ ਇਹ ਨਹੀਂ ਪਤਾ ਸੀ ਕਿ ਮਸਲਨ ਪਾਕਿਸਤਾਨ ਦੀ ਹੈ ਜਾਂ ਕਿਹੜੇ ਮੁਲਕ ਦੀ ਹੈ ਠੀਕ ਹੈ ਇਸ ਨਾਲ ਨਹੀਂ ਸੀ ਪਤਾ ਹੈ ਠੀਕ ਹੈ ਬਸ ਇਹ ਪਤਾ ਸੀ ਕਿ ਚਲ ਜਿਹੜੇ ਵੀ ਹੈ ਕਿ ਮਸਲਨ ਹੁਣ ਕਿਸੇ ਹੱਥ ਨਾਲ ਉਹਨਾਂ ਨਾਲੋਂ ਬਿਹਤਰ ਹੀ ਹੁੰਦੇ ਠੀਕ ਹੈ ਉਹ ਫਿਰ ਉਹਨਾਂ ਨੇ ਜਦੋਂ ਤੁਹਾਡੇ ਦੇਖੇ ਤੁਸੀਂ ਕਹਿ ਰਹੇ ਹੋ ਕਿ ਮੇਰੇ ਵਾਲਾਂ ਦੀ ਕਟਿੰਗ ਵੀ ਨਹੀਂ ਸੀ ਹੋਈ 3 ਸਾਲ ਦੇ ਵਿੱਚ ਜੀ ਅਤੇ ਵਾਲ ਤੁਹਾਡੇ ਕਿੱਡੇ ਕਿੱਡੇ ਹੋਣੇ ਹੱਥ ਇਸ਼ਾਰਿਆਂ ਦੱਸੋ ਜ਼ਰਾ ਸਰ ਕਾਫੀ ਵਾਲ ਸਨ ਵੱਡੇ ਜਿਹੜੇ ਕਿਸੇ ਨੂੰ ਮਸਲਨ ਕਿ ਦਾੜੀ ਤਾਂ ਇੰਨੀ ਨਹੀਂ ਸੀ ਜੋ ਉਦੋਂ ਬੱਚੇ ਸਨ ਅਤੇ ਵਾਲ ਵਾਵਾ ਵੱਡੇ ਸਨ ਅਤੇ ਇੱਕ ਕੱਛਾ ਸੀ ਅਤੇ ਇੱਕ ਬਨੈਣ ਸੀ ਕੱਪੜੇ ਨਹੀਂ ਸਨ
अच्छा ते नासर भाई जो दो तीन दिन तुम राह च रहे हो तो खादा पीता की सर जो मसलन कोई दरख्तों के हिसाब तार ही या मसलन इन्ना के अवर हो गया असं के जिंदगी मौत की कश्मकश में से ते पानी की सूरत हाल से पानी सर कितने नीला पानी है कितने काला वे कितने दूसरा वे इस तरीके का पानी से मतलब तुसी राह च पत्ते खा के ते गंदा पानी है जिस तरह भी वगदे पानी जो जो तुहानू दस्तियाब होया तुसी वो पीता ते दर्दनाक अपना सफ़र लैके तुसी पाकिस्तानी हदूद ते आ गए अगू उन्होंने तुहानू की समझिया ते की तुहाडा सलूक पहला होया काफ़ी जड़ा ना मारिया मैनू उन्होंने ठीक है ना कहते तू खुशकिस्मत फिर भी तू तेन गोली नहीं मारी इस चीज़ की कि जान बच गई है तेरी बड़ा नसीब है तेरा इस चीज़ का मुकद्दर ने और मैनू नहीं इस चीज़ का पता कि मैं किड़े पासे आए हाँ ठीक है उन्हें जल्द उलिया वेख्या उन्हें कह के कि मसलन काफर है या हिंदू है या जसूस है दसो सर जल्द उन्हें मैंने पढ़िया वे मसलन काफ़ी जड़ा ना मारिया वे गोली नहीं उन्हें चलाई कि मेरे मुकद्दर या मेरे माँ प्यो के मुकद्दर सन उन्हें काफ़ी जड़ा ना मारिया मैनू जल्द उन्हें मैं दसिया कि उन्होंने कौन है तू हथ मेरे खड़े कर लिये उन्हें क्या कि हैंड साहब के हथ उदा खड़े कर लो ठीक है उन्होंने मैं आंदने कौन है तू तो शक में पै गया कि पता नहीं हिंदू है या काफर है या जसूस है तो अगले नु की पता क्या कि मिशन पर आए है ठीक है क्यों एक पिस्टल मेरे को भूलिया इस किस्म का सी तो जल पाक आर्मी ने मैंने वेख्या तो मैं उन्होंने कलमा सुनाया जल्द कलमे त्रैवे सुनाए कलो उन्हें चुप करके ठीक लै गए मेरे नाल जब नाल लै गए तो उन्हें मैंने पूछा किड़े इलाके का मैं हमें गुजरात का मैं ये तो किन्हें पूछा उन्हें जिन्हें फड़िया सी जिन्हें फड़िया ठीक है उत्तर कर्नल साहब सन अपना गुजरात के अच्छा वो कर्नल साहब के कोल मैंने पेश किया गया उन्हें चलो मैनू उन्हें कह के फिलहाल जोड़ा ना उन्हें मेरे कटिंग कराई खाना शाना मैंने दिता जुत्ती अपनी चप्पल दी कपड़े अपने कर्नल साहब ने दते मैनू तो मसलन मैं खूब जरा ना बाद फिर मेरे को पूछा गिचे अगर सारी हिसाब साहब पहला उन्हें मेरी मसलन बड़ी खिदमत की रोटी मैं बड़ी भुख लगी से उन्हें बड़ा मसलन मैं खाना शाना खवाया बड़ी खिदमत की मेरी कटिंग कराई उस बाद उन्हें फिर मैं पूछा हाँ भाई कि केड़े इलाके का मैं मैं गुजरात का वहाँ ने गुजरात कोई मसलन बंदा मशहूर दस या कोई निशानी दे मैं निशानी मैं आख के मेरे मसलन मामे सन चौधरी जोर लई होर उन्होंने मसलन इलेक्शन पर सपोर्ट करते सन अपना चौधरी परवेज लई होर नाँ लिया मैं और इस खानदान का मैं नाँ लिया जिले तो वो होर काफ़ी खुश हो उन्होंने समझ आ गई भी वाकई पाकिस्तानी ने हाँ जी जलालपुर जटा के नाल पर मैं कमाला चक पेंड उत्थे का नाँ दसिया चलो उन्हें मैंने आखिया कि तेन इतने फौज में भर्ती करा देने तू इतें रह मेरे को काफ़ी मेरे ना फिर यानी कि अखलाकी तौर पर बहुत अच्छा पेश आए हाँ जी यही पाक आर्मी का सेवा है अच्छा उस तो बाद मैं आंदने के मैं भी जाना मैं तेन नाल ही लैके जाव पर मैं क्या मैं जिद घर बैठा मैं कहीं मैं जाना उस तौर के उन्होंने रुपया मैंने 3000 दिता बड़ी गल और गड्डी के मसलन बार उठा के गए गड्डी का नंबर नोट किया उन्हें उन्हें कनैक्ट किया उन्हें आख्या कि इस बंद ने गुजरात लाना है ठीक है ये तेरी जिम्मेदारी है वो कोई इलाका याद है कितों तुम्हें गड्डी बिठाया सवाद दे कोल ही है मरदान शहर तो यानी कि केपे की इलाका कोई भी उत्थे यानी कि हाँ जी लंडी कोतल वगैरह जिथे फौज वगैरह ज्यादा या हाँ जी उधर ही है सारा ठीक है अच्छा वो फिर मैं गुजरात उन्हें मैंने लाया तो उन घर तो नहीं छड़न जाना उन्हें मैं फिर लौट उड़ गया अच्छा नासर भाई यह अजीब मनता कि तुम जो उतू आए हो तो तुम फिर घर जाते कि हवास कायम नहीं सन या की मसला सी मैं डर गया सर मैंने घर वाले होर मारन दे घर वाले क्यों मारन गए कि कितने रहा मैं तो की हिसाब किताब है अच्छा अच्छा यानी कि देखो साढ़े माशरे से एक बड़ी यह चीज़ है कि नासर साहब के जहन च यह गल गई क्योंकि ये तो उन्होंने पता ही नहीं सी कि अगवा होया या कि दर्दनाक जिंदगी दे विच मुबतला रहा भी उन्होंने शायद हूँ है कि कराची दौड़ गया है या किधर साइड तो हो गया भी
ਉਹ ਬਜਾਏ ਉੱਧਰ ਜਾਣ ਦੇ ਆਪਣੇ ਨਾਨਕੇ ਪਿੰਡ ਕਮਾਲੇ ਚੱਕ, ਉਹ ਲਾਹੌਰ ਚਲਾ ਗਿਆ ਕਿ ਮਤੇ ਕਮਾਲੇ ਚੱਕ ਜਾਵਾਂ ਅਤੇ ਉਹ ਸਾਡੇ ਜੱਟਾਂ ਦੀ ਜਿਹੜੀ ਹੈ ਨਾ ਉਹ ਅਕਲ ਵੀ ਸਾਡੀ ਉਸ ਹਿਸਾਬ ਦੀ, ਅਤੇ ਇਹਨੂੰ ਇਹ ਸੀ ਕਿ ਸ਼ਾਇਦ ਉਹ ਨਾ ਹੋਵੇ ਕਿ ਕਿਤੇ ਮੈਨੂੰ ਫੰਡਣ ਲੱਗ ਜਾਣ। ਅਤੇ ਅੱਛਾ ਲਾਹੌਰ ਚਲੇ ਗਏ ਤੁਸੀਂ ਫਿਰ? ਹੋਰ ਮੈਂ ਵੇਖਿਆ ਅਤੇ ਉਹੀ ਹੋਟਲ ਵਾਲੇ ਨੇ ਮੈਨੂੰ ਫਿਰ ਵੇਖਿਆ। ਅੱਛਾ, ਉਹਨੇ ਨਹੀਂ ਪਛਾਣ ਕੀਤੀ? ਫਿਰ ਮੈਂ ਜਦੋਂ ਉਹਦੇ ਵੱਲ ਵੇਖਿਆ ਨਾ ਅਤੇ ਮੈਂ ਪੁਲਿਸ ਨੂੰ ਉੱਥੇ ਬੁਲਾਉਣ ਤੁਰ ਗਿਆ। ਅੱਛਾ, ਇਸ ਬੰਦੇ ਨੂੰ ਨਾ ਛੱਡਣਾ ਨਹੀਂ ਅੱਜ। ਠੀਕ ਹੈ, ਉਹ ਹੋਟਲ ਵਾਲੇ ਨੇ ਹੋਟਲ ਬੰਦ ਕੀਤਾ, ਸ਼ਟਰ 'ਤੇ ਗੈਪ ਹੋ ਗਿਆ। ਗੈਪ ਹੋ ਗਿਆ, ਫਿਰ ਮੈਂ ਜਦੋਂ ਵੇਖਿਆ ਹਿਸਾਬ ਤਾਬ ਮੈਂ ਫਿਰ ਉੱਥੋਂ ਨਾ ਵਾਪਸੀ ਆ ਗਿਆ। ਫਿਰ ਗੁਜਰਾਤ ਆਇਆ, ਗੁਜਰਾਤ ਫਿਰ ਮੈਂ ਆਪਣੇ ਉੱਥੇ ਨਾਨਕਿਆ ਪਿੰਡ ਉੱਥੇ ਜਲਾਲਪੁਰ ਜੱਟਾਂ ਦੇ ਕੋਲ ਉੱਧਰ ਨਹੀਂ ਮੈਂ ਗਿਆ। ਅੱਛਾ, ਸਾਡੇ ਰਿਸ਼ਤੇਦਾਰ ਨੇ ਅਜ਼ੀਜ਼ ਨੇ ਬਹੁਤ ਹੀ ਪੰਜਾਬ ਮੰਗਵਾਲੇ ਵਾਲੀ ਸਾਈਡ 'ਤੇ, ਹਾਂਜੀ ਜਲਿਆਣੀ ਪਿੰਡ, ਉੱਥੇ ਟੁਰ ਗਿਆ। ਇਹ ਪਿੰਡ ਜਲਿਆਣੀ ਜਿਹੜਾ ਤਾਂ ਮੈਨੂੰ ਪਤਾ ਹੈ, ਜਿਹੜਾ ਸ਼ਹੀਨ ਚੌਕ ਗੁਜਰਾਤ ਤੋਂ ਜਾਂਦੀ ਸੜਕ, ਹਾਂਜੀ ਹਾਂਜੀ, ਮੰਗੋਵਾਲ ਵਾਲੀ ਸਾਈਡ 'ਤੇ ਅਤੇ ਮੰਗੋਵਾਲ ਸਟਾਪ ਤੋਂ ਫਿਰ ਸੱਜੀ ਸਾਈਡ ਪਿੰਡ ਜਲਿਆਣੀ। ਹਾਂਜੀ। ਅੱਛਾ, ਉੱਥੇ ਤੁਹਾਡੀ ਰਿਸ਼ਤੇਦਾਰੀ ਸੀ? ਉੱਥੇ ਰਿਸ਼ਤੇਦਾਰੀ ਸੀ। ਉੱਧਰ ਚਲੇ ਗਏ? ਉੱਧਰ ਚਲੇ ਗਏ, ਜਿਵੇਂ ਉੱਧਰ ਗਿਆ ਅਤੇ ਉਹ ਵੀ ਨਾ ਪਛਾਣੇ ਨੂੰ। ਅੱਛਾ, ਉਹਨਾਂ ਮੈਨੂੰ ਬਾਂਹ ਮੇਰੀ ਫੜੀ ਅਤੇ ਬਾਹਰ ਕੱਢ ਕੇ ਉਹਨਾਂ ਕਿਹਾ ਅੰਦਰ ਬੱਚੀਆਂ ਨੇ ਕੁੜੀਆਂ ਨੇ, ਤੂੰ ਕਿੱਥੇ ਅੰਦਰ ਵੜੀ ਜਾਂਦਾ? ਅੱਛਾ, ਅਤੇ ਤੁਸੀਂ ਦੱਸਣਾ ਸੀ ਨਾ ਮੈਂ ਨਾਸਰ ਹਾਂ। ਮਸਲਨ ਉਹਨਾਂ ਨੂੰ ਮੈਂ ਵੀ ਨਹੀਂ ਬੋਲਿਆ ਇਸ ਚੀਜ਼ ਦਾ ਅਤੇ ਪਛਾਣ ਨਹੀਂ ਉਹਨਾਂ ਕੀਤੀ। ਚਲੋ ਫਿਰ ਵੀ ਉਹਨਾਂ ਜਿਵੇਂ ਮੈਨੂੰ ਕਮਜ਼ੋਰ ਹੋ ਗਏ ਉਹਨੇ ਕਾਫੀ, ਕਾਫੀ ਫਿਰ ਜਿਵੇਂ ਮੈਨੂੰ ਉਹਨਾਂ, ਮੈਂ ਦੋ ਵਾਰੀ ਗਿਆ ਵਾਂ ਉੱਥੇ, ਫਿਰ ਉਹਨਾਂ ਮੈਨੂੰ ਅੰਦਰ ਵਾੜ ਲਿਆ। ਅੱਛਾ, ਮੈਂ ਦੱਸਿਆ ਉਹਨਾਂ ਨੂੰ, ਫਿਰ ਯਕੀਨ ਨਹੀਂ ਆਇਆ, ਉਹਨਾਂ ਬਾਹਰੋਂ ਰਾਤੀ ਤਾਲਾ ਮਾਰ ਛੱਡਿਆ। ਅੱਛਾ, ਅੰਦਰੋਂ ਅੰਦਰ ਮੈਂ ਸੁੱਤੇ ਹਾਂ ਅਤੇ ਬਾਹਰੋਂ ਤਾਲਾ ਮਾਰ ਕੇ, ਅਤੇ ਮੇਰੀ ਮਸਲਨ ਵਾਲਦਾ ਦੀ ਪੁੱਤੀ ਸੀ ਉਹ ਜਿਹੜੀ ਫਿਰ ਆਈ ਵੀ ਰਾਤ, ਨਾਨੀ ਮੇਰੀ ਸੀ, ਨਾਨਾ ਸੀ, ਉਹਨਾਂ ਨੂੰ ਆ ਕੇ ਦੱਸਿਆ ਕਿ ਇਸ ਤਰ੍ਹਾਂ ਮੇਰੇ ਕੋਲ ਆਇਆ ਵੇ। ਫਿਰ ਉਹ ਕਾਫੀ ਗੱਡੀਆਂ ਜਿਹੜੀਆਂ ਨੇ ਨਾਲ ਗਈਆਂ ਅਤੇ ਉਹ ਤੁਹਾਨੂੰ ਉੱਥੋਂ ਲੈ ਕੇ ਆਈ? ਲੈ ਕੇ ਆਏ ਫਿਰ ਉੱਥੋਂ, ਉੱਥੋਂ ਫਿਰ ਇਸ ਚੀਜ਼ ਦੇ ਵਿੱਚ ਫਿਰ ਇੱਥੇ ਮੈਂ ਆਪਣੇ ਪਿੰਡ ਆਇਆ। ਨਾਨ ਵਾਲੀ ਵੀ ਆਏ? ਨਾਨ ਵਾਲੀ ਵੀ ਆਇਆ, ਕਿਉਂਕਿ ਅਸੀਂ 98 'ਚ ਅਸੀਂ ਸਿੰਧ ਤੋਂ ਇੱਥੇ ਸ਼ਿਫਟ ਹੋਏ ਸਾਂ, ਅਤੇ ਉਦੋਂ ਇਹ ਕਿਉਂਕਿ ਮੇਰੀ ਉਮਰ ਉਦੋਂ 16-17 ਸਾਲ ਉਮਰ ਸੀ, ਅਤੇ ਇਹ ਉਦੋਂ ਤਾਜ਼ਾ ਵਾਕਿਆ ਸੀ। ਅਤੇ ਉਸ ਵਾਕਿਆ ਤੋਂ ਬਾਅਦ ਨਾਸਰ ਫਿਰ ਕਰਾਚੀ ਚਲਾ ਗਿਆ, ਇਹਦੇ ਮਾਮੂ ਲਾਹੌਰ ਤੋਂ ਕਰਾਚੀ ਸ਼ਿਫਟ ਹੋ ਗਏ। ਇਹ ਵਾਕਿਆ ਉਦੋਂ ਹੈ ਸੀ ਕਿ ਜੀ ਉਹ ਚਾਚਾ ਲਾਹੌਰੀਆ ਉਹਦਾ ਮੁੰਡਾ ਜਿਹੜਾ ਨਾ ਉਹ ਅਗਵਾ ਹੋ ਗਿਆ ਸੀ। ਨਾਸਰ ਨਾਲ ਮੇਰੀ ਦੁਆ ਸਲਾਮ, ਕਿਉਂਕਿ ਇਸ ਵਾਸਤੇ ਨਹੀਂ ਸੀ ਕਿ ਮੇਰੀ ਇਹਦੀ ਮੁਲਾਕਾਤ ਹੀ ਨਹੀਂ ਸੀ। ਫਿਰ ਉੱਥੋਂ ਜਦੋਂ 2001-2 ਦੇ ਵਿੱਚ ਸ਼ਿਫਟ ਹੋਇਆ ਕਰਾਚੀ ਤੋਂ, ਦੁਬਾਰਾ ਇੱਥੇ ਪਿੰਡ ਹੈ, ਸ਼ਾਦੀ ਦੀ ਹੋਈ ਹੈ, ਫਿਰ ਮੇਰਾ ਯਰਾਨਾ ਹੋਇਆ ਅਤੇ ਫਿਰ ਮੈਂ ਉਹਦੇ ਕੋਲ ਸਾਰਾ ਵਾਕਿਆ ਪੁੱਛਿਆ। ਪਿਆਰੇ ਦੋਸਤੋ, ਗੱਲ ਇਹ ਵੇ ਆਪਣੇ ਬੱਚਿਆਂ ਨੂੰ ਆਪਣੀ ਨਿਗਰਾਨੀ 'ਚ ਰੱਖੋ। ਇਹ ਮਾਂ ਬਾਪ ਦੀ ਦੁਆ ਸੀ ਜਾਂ ਪਿੱਛੇ ਬੂੜੇ ਨਾਨੀ ਨਾਨਾ ਸਨ, ਉਹਨਾਂ ਨੇ ਦੁਆਵਾਂ ਕਰਾਈਆਂ, ਲੰਗਰ ਨਿਆਸ ਕੀਤੀ, ਅਤੇ ਨਾਸਰ ਇੱਕ ਨਾਮੁਮਕਿਨ ਨੂੰ ਮੁਮਕਿਨ ਬਣਾਉਂਦੇ ਹੋਇਆ ਆਪਣੇ ਪਿੰਡ ਆ ਗਿਆ। ਯਕੀਨ ਕਰੋ ਹੁਣ ਤਾਂ ਇਹਦੇ ਬੇੜੀਆਂ ਦੇ ਨਿਸ਼ਾਨ ਥੋੜ੍ਹੇ ਜਿਹੇ ਮੱਧਮ ਪਏ ਨੇ, ਜਦੋਂ ਮੈਂ ਦੇਖੇ ਸਨ ਉਦੋਂ ਵੀ ਇਹਦੀ ਹੱਡੀ ਦੇ ਵਿੱਚੋਂ ਨਿਸ਼ਾਨ ਸਨ। ਮੈਂ ਪਾਕ ਆਰਮੀ ਨੂੰ ਸਲਿਊਟ ਪੇਸ਼ ਕਰਨਾ ਕਿ ਚਲੋ ਉਹਨਾਂ ਨੇ ਉਹ ਸ਼ਨਾਖਤ ਪਰੇਡ ਤੋਂ ਬਾਅਦ ਇਹਨੂੰ ਇਹਦੇ ਮੰਜ਼ਿਲੇ ਮਕਸੂਦ ਤੱਕ ਪਹੁੰਚਾ ਦਿੱਤਾ। ਮੈਂ ਰਿਕੁਐਸਟ ਕਰਾਂਗਾ ਕਿ ਐਸਾ ਜਿਹੜਾ ਇੱਕ ਮਾਫੀਆ ਇਸ ਪਾਕਿਸਤਾਨ ਦੇ ਵਿੱਚ ਫਿਰਦਾ ਪਿਆ ਹੈ, ਜਿਹੜੇ ਮੈਂ ਖੁਦ ਇਹ ਸੁਣਦਾ ਰਿਹਾ ਵਾਂ ਕਿ ਫਲਾਂ ਦਾ ਬੱਚਾ ਅਗਵਾ ਹੋ ਗਿਆ, ਫਲਾਂ ਦੀ ਬੱਚੀ ਅਗਵਾ ਹੋ ਗਈ, ਕੋਈ ਐਸਾ ਐਕਸ਼ਨ ਇਹਨਾਂ ਮਾਫੀਆ ਦੇ ਖਿਲਾਫ ਲਿਆ ਜਾਵੇ ਤਾਂ ਕਿ ਨਾਸਰ ਵਰਗੇ ਹੋਰ ਵਿਚਾਰੇ ਇਸ ਪਰੇਸ਼ਾਨੀ 'ਤੇ ਮੁਬਤਲਾ ਨਾ ਹੋਣ। ਮੈਂ ਇਲਤਜਾ ਕਰਾਂਗਾ ਵਜ਼ੀਰ ਆਜ਼ਮ ਪਾਕਿਸਤਾਨ ਨੂੰ, ਵਜ਼ੀਰ ਆਲਾ ਪੰਜਾਬ ਨੂੰ, ਪੁਲਿਸ ਦੇ IG ਨੂੰ ਕਿ ਖੁਦਾਰਾ ਇਹ ਮਨਸ਼ਿਆਤ ਫਰੋਸ਼ ਔਰ ਅਗਵਾਕਾਰਾਂ ਤੋਂ ਜਾਨ ਛੁਡਾਈ ਜਾਏ ਤਾਂ ਕਿ ਲੱਖਾਂ ਬੱਚੇ ਐਸੇ ਨੇ ਹਿਸਟਰੀ ਹੈ ਪਾਕਿਸਤਾਨ ਦੀ ਕਿ ਜਿਹੜੇ ਅਗਵਾ ਹੋਏ ਨੇ ਅਤੇ ਅੱਜ ਤੱਕ ਨਹੀਂ ਆ ਸਕੇ। ਪਿਆਰੇ ਦੋਸਤੋ, ਇਹ ਅੱਜ ਦੀ ਇੱਕ ਸਟੋਰੀ ਸੀ ਜਿਹੜੀ ਤੁਹਾਨੂੰ ਸੁਣਾਈ। ਮੈਂ ਹੁਣ ਤੁਹਾਡੇ ਅੱਗੇ ਇਲਤਜਾ ਹੀ ਕਰਾਂਗਾ ਕਿ ਮਿਹਰਬਾਨੀ ਫਰਮਾ ਕੇ ਆਪਣੇ ਬੱਚਿਆਂ ਨੂੰ ਆਪਣੀ ਨਿਗਰਾਨੀ 'ਤੇ ਰੱਖੋ। ਜੋ ਪਰੇਸ਼ਾਨੀ ਨਾਸਰ ਨੇ ਦੇਖੀ ਹੈ ਜਾਂ ਇਹਦੇ ਵਾਲਦੇਨ ਨੇ ਦੇਖੀ ਹੈ, ਕੋਈ ਹੋਰ ਨਾ ਦੇਖ ਸਕੇ। ਉਸ ਕਾਰਨ ਨਾਸਰ ਬਾਈ ਹੁਣ ਆਖਰ 'ਤੇ
एक पैगाम देंगे, उस तो बाद असी तुहाडे को इजाजत चाहवांगे। जी नासिर भाई। सर मेरी तो इस तरह ना गल है कि मैं तो अल्लाह पाक को दुआ करना कि अल्लाह पाक ने नवी जिंदगी दी है मैनू, और तुसी भी अपने कम से कम अपने बच्चों ना प्यार करो, मुहब्बत करो, उन्होंने दुख दर्द देखो कि इन्हों की परेशानी के बच्चे ने कि असी खता ना करन कि कितने उंज नसन किसी होर शिकारी के ढेर चढ़ जाए। और साढ़ा तो कम से कम मेरा माँ बाप ने रो रो के अपना तबाह कर लिया, खत्म हो गए ने, नानी नाना जड़े ने वह भी है इसे झटके के ना उन्हें अपनी जिंदगी रोक ला लिया से, काफ़ी जरा खानदान साढ़ा जरा इस चीज़ के परेशानी में होया से, और बड़ी परेशानियाँ देखिया। गल यही है कि अल्लाह ताला साहब अपने हिफ्ज अमान च रखे। सानू उम्मीद है तुहानू यह विलाग पसंद आए, दा खालस विलाग है, खालस बंदा अगे बिठाया है और दोस्तों तक है चीज़ पहुँचाई है। इस एक पैगाम भी है कि अपने बच्चों को किस तरह बचाना वे, और नाल एक कहानी भी इंट्रस्टिंग है। इस तो बाद असी अगला विलाग एक लैके जावांगे 1971 दे एक जंगी कैदी की कहानी तुहानू सुनावांगे, जिहड़ा कि जंग लड़दियां होया वो बगावत जिहड़ी छिड़ी और वह कैद होए, वो बड़ी इंट्रस्टिंग स्टोरी है। और मैं फौजी की स्टोरी तुहानू अगले विलाग से तुहानू सुनावांगे दिखावांगे। इहदे नाल ही इजाजत चाहते हैं, अल्लाह निगहबान।